ਭਾਜੀ ਆਪਾਂ ਚੇਂਜ ਕੀਤਾ ਇੱਕ ਇਹਦੇ ਵਿੱਚ ਆਪਾਂ ਟਰਬੋ ਚੇਂਜ ਲਾਇਆ ਇਹਦੇ ਵਿੱਚ, ਠੀਕ ਹੈ ਜੀ, ਤੇ ਇੱਕ ਇੰਟਰਕੂਲਰ ਲਾਇਆ ਇਹਦੇ ਵਿੱਚ, ਤੇ 65 ਤੋਂ 70 HP ਤੱਕ ਚਲਾ ਗਿਆ ਜੀ। ਠੀਕ ਹੈ, ਇਹ 2009 ਮਾਡਲ ਆ, ਠੀਕ ਹੈ, ਤੇ ਫਿਰ ਇਹਨੂੰ ਦੇ ਕੇ ਟਰਬੋ ਸੀ ਉਹਦੇ ਵਿੱਚ ਲਗਵਾ ਅੱਜ ਬਾਈ ਤੁਹਾਨੂੰ ਆਪਾਂ ਦੋਨੇ ਆ ਸਵਰਾਜ 855 ਦਿਖਾਉਂਦੇ ਆ ਤੇ ਦੋਨਾਂ 'ਚ ਕੀ ਚੇਂਜ ਕਰਿਆ ਹੋਇਆ ਅੱਗੇ ਆਪਾਂ ਭਰਾਵਾਂ ਨਾਲ ਕਰਦੇ ਆਂ ਗੱਲਬਾਤ। ਤੇ ਕੀ ਹਾਲ ਹੈ ਬਾਈ? ਵਧੀਆ ਬਾਈ, ਤੁਸੀਂ ਦੱਸੋ? ਵਧੀਆ ਬਾਈ, ਕੀ ਹਾਲ ਹੈ ਜੀ? ਤੇ ਬਾਈ ਪਹਿਲਾਂ ਆਪਣਾ ਸਭ ਤੋਂ ਪਹਿਲਾਂ ਯਾਰ ਨਾਮ ਦੱਸੋ ਜੀ। ਮੇਰਾ ਨਾਮ ਵੀਰੇ ਮਨਜੀਤ ਸਿੰਘ। ਤੁਹਾਡਾ ਵੀਰੇ? ਠੀਕ ਹੈ ਜੀ। ਤੇ ਬਾਈ ਦੋਨੇ ਟਰੈਕਟਰ ਇਹ ਆਪਣੀ ਹੈ ਜੀ? ਹਾਂਜੀ। ਤੇ ਸਭ ਤੋਂ ਪਹਿਲਾਂ ਆਪਾਂ ਯਾਰ ਇਹਦੇ ਬਾਰੇ ਕਰਦੇ ਆਂ ਗੱਲਬਾਤ ਵੀ ਇਹਦੇ 'ਚ ਕੀ ਚੇਂਜ ਕਰਿਆ ਹੋਇਆ ਆਪਾਂ, ਵੀ ਕੀ ਹੋਰ ਇਹ 'ਚ ਏਜੰਸੀ ਤੋਂ ਬਾਅਦ ਆਪਾਂ ਕੀ ਲਾਇਆ ਇਹ 'ਚ ਭਾਜੀ? ਆਪਾਂ ਚੇਂਜ ਕੀਤਾ ਇੱਕ ਇਹਦੇ ਵਿੱਚ ਆਪਾਂ ਟਰਬੋ ਚੇਂਜ ਲਾਇਆ ਇਹਦੇ ਵਿੱਚ, ਠੀਕ ਹੈ ਜੀ, ਤੇ ਇੱਕ ਇੰਟਰਕੂਲਰ ਲਾਇਆ ਇਹਦੇ ਵਿੱਚ, ਤੇ ਬਸ ਥੋੜਾ ਬਹੁਤਾ ਪੰਪ ਇਹਦਾ ਕੀਤਾ ਮੋਡੀਫਾਈ। ਤੇ ਆਪਾਂ ਬਈ ਵੀ ਕਿਉਂ ਸੋਚਿਆ ਵੀ ਤੇ ਟਰਬੋ ਲਵਾਉਣੀ ਆ? ਬਸ ਅੱਜ ਕੱਲ ਦਾ ਟ੍ਰੈਂਡ ਚੱਲ ਪਿਆ ਕਿ ਹੌਂਕੇ ਜੀ ਵਾਲਾ ਸੀਟੀ ਜੀ ਵਾਲਾ, ਉਹਨੂੰ ਦੇਖ ਕੇ ਫੇਰ ਚੱਲ ਟਰਬੋ ਲਾ ਲਈਏ ਵੀ ਉਹ ਨਵਾਂ ਟ੍ਰੈਂਡ ਚੱਲ ਪਊਗਾ। ਠੀਕ ਹੈ ਬਈ, ਉਹ ਚ ਆਪਾਂ ਥੋੜਾ ਬਹੁਤਾ ਜ਼ੋਰ ਕਰਕੇ ਲਾ ਲਿਆ। ਤੇ ਯਾਰ ਸੀਟੀ ਵਾਲਾ ਜਿਵੇਂ ਤੁਸੀਂ ਦੱਸਿਆ ਵੀ ਉਹ ਚ ਕੀ ਸਿਸਟਮ ਹੈ ਸੀਟੀ ਵਾਲਾ? ਸੀਟੀ ਵਾਲਾ ਭਾਈ ਹੁਣ ਤੁਹਾਨੂੰ ਕੀ ਦੱਸੀਏ, ਹੁਣ ਉਹ ਜੀ ਤੋਂ ਲਵਾਇਆ ਵਾ ਟਰਬੋ ਵਿੱਚ ਸੈਟਿੰਗ ਕੀਤੀ ਉਹਨੇ ਭੱਠੀ ਵਿੱਚੋਂ। ਠੀਕ ਹੈ, ਹੋਰ ਤਾਂ ਕੋਈ ਜ਼ਿਆਦਾ ਚੇਂਜ ਕੀਤਾ ਵੀ ਜਿੱਦਾਂ ਪਹਿਲਾਂ ਸਲੈਂਸਰਾਂ ਦੇ ਲਾ ਦਿੰਦੇ ਸੀਗੇ ਸੀਟੀ, ਵੀ ਇਹਦੇ ਉਹ ਸਿਸਟਮ ਨਹੀਂ ਹੈਗਾ? ਉਹ ਸਿਸਟਮ ਨਹੀਂ ਹੈਗਾਗਾ, ਯਾਨੀ ਕਿ ਜਗਾੜ ਲਾਇਆ ਸੀਟੀ ਵਾਲਾ ਇਹਦੇ ਵਿੱਚ ਵੀ। ਠੀਕ ਹੈ ਠੀਕ ਹੈ, ਇੱਕ ਵਾਰ ਮਾੜਾ ਸਟਾਰਟ ਕਰਕੇ ਦਿਖਾ ਦਿਓ ਕਿ ਬਈ ਸੀਟੀ ਵਾਲਾ ਕਾਫੀ ਟ੍ਰੈਂਡ ਚੱਲ ਰਿਹਾ, ਤੁਹਾਨੂੰ ਸੁਣਾਉਂਦੇ ਆ ਇਹਦੀ। ਤੇ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਲੱਗਿਆ ਸੀਟੀ। ਤੇ ਇਹਦੇ ਤੇ ਬਾਈ ਆਪਣਾ ਕਿੰਨਾ ਕੁ ਖਰਚਾ ਆ ਗਿਆ ਟਰਬੋ ਤੇ? ਟਰਬੋ ਦੇ ਵੀਰੇ ਤੇ 40,000 ਰੁਪਏ ਖਰਚਾ ਆ ਗਿਆ ਇਹਦੇ। ਠੀਕ ਹੈ, ਇੰਟਰਕੂਲਰ ਵਿੱਚ ਪਾ ਕੇ ਫਿਟਿੰਗ ਵਗੈਰਾ ਸਾਰਾ ਕੁਝ ਵਿੱਚ ਪਾ ਕੇ। ਠੀਕ ਹੈ ਬਾਈ, ਠੀਕ ਹੈ। ਤੇ ਇਹਦੀ ਕਿੰਨੀ ਪਾਵਰ ਬਣ ਗਈ ਹੁਣ? ਇਹਦੀ ਭਾਜੀ 65 ਤੋਂ 70 HP ਤੱਕ ਚਲਾ ਗਿਆ ਇਹ ਬਾਈ। ਇਹ ਟਰੈਕਟਰ ਹੈਗਾ 2013 ਮਾਡਲ। ਤੇ ਅੱਗੇ ਬਾਈ ਇਹਦੀ ਯਾਰ ਟਰਬੋ ਦਿਖਾਇਓ ਸਾਨੂੰ। ਆਹ ਦੇਖ ਲਓ ਦੋਸਤੋ ਟਰਬੋ ਤੇ ਇੰਟਰਕੂਲਰ ਵੀਰੇ ਮੈਸੀ ਵਾਲਾ ਲਾਇਆ ਇਹਦੇ 9500 ਵਾਲਾ। ਤੇ ਬਾਈ ਫਿਟਿੰਗ ਵਗੈਰਾ ਬਹੁਤ ਸੋਹਣੀ। ਇਹ ਕਿੱਥੋਂ ਲਵਾਇਆ ਬਾਈ ਆਪਾਂ? ਵੀਰੇ ਫਰਵਾਲੇ ਤੋਂ ਲਵਾਇਆ ਵਾ ਇਹ। ਠੀਕ ਹੈ ਬਾਈ, ਹਾਂਜੀ। ਤੇ ਇਹ ਤਾਂ ਹੋ ਗਈ ਬਾਈ ਇਹਦੀ ਟਰਬੋ, ਤੇ ਹੋਰ ਇਹ ਚ ਕੀ ਆਪਾਂ ਹੁਣ ਕਰਵਾਇਆ? ਇਹਦੇ ਵਿੱਚ ਇੱਕ ਦਾ ਟਾਇਰ ਚੇਂਜ ਕੀਤੇ ਆ। ਠੀਕ ਹੈ ਬਾਈ, ਇਹ 14 ਟਾਇਰਾਂ ਚ ਆਇਆ ਸੀ ਏਜੰਸੀ ਵੱਲੋਂ ਇਹ, ਫਿਰ ਆਪਾਂ ਟਾਇਰ 16 ਦੇ ਪਾਏ ਆ। ਤੇ ਟਾਇਰਾਂ ਨਾਲ ਬਾਈ ਕੋਈ ਫਰਕ ਭਾਈ ਖਚਾਈ ਵਗੈਰਾ ਦਾ? ਖਚਾਈ ਦਾ ਫਰਕ ਪੈਂਦਾ ਵਾ। ਠੀਕ ਹੈ ਠੀਕ ਹੈ। ਤੇ ਹੁਣ ਅੱਗੇ ਆਪਾਂ ਕਿਹੜੇ ਹਲਾਂ ਦੇ ਚਲਾ ਕੇ ਦਿਖਾਵਾਂਗੇ ਇਹਨੂੰ? 13 ਹਲਾਂ ਚ ਚਲਾ ਕੇ ਦਿਖਾਵਾਂਗੇ ਵੀਰੇ ਆਪਾਂ ਇਹਨੂੰ। ਠੀਕ ਹੈ ਬਾਈ। ਤੇ ਆਰਪੀਐਮ ਵਗੈਰਾ ਕਿੰਨੇ ਕ ਡ੍ਰੌਪ ਕਰਦਾ? 50 ਤੋਂ 100। ਠੀਕ ਹੈ, ਹਲਾਂ ਤੇ? ਹਲਾਂ ਤੇ। ਠੀਕ ਹੈ ਠੀਕ ਹੈ। ਤੇ ਅੱਗੇ ਬਾਈ ਆਪਾਂ ਜਿੱਦਾਂ ਸੀਲਿੰਗ ਦੇਖ ਰਹੇ ਆ, ਹਾਂਜੀ, ਇਹਦੇ ਬਾਰੇ ਵੀ ਦੱਸੋ ਸਾਨੂੰ। ਬਸ ਇਹ ਸ਼ੌਂਕ ਜੇ ਕਰਵਾ ਲਈ ਆ ਇਹ। ਤੇ ਇਹਤੇ ਕਿੰਨਾ ਖਰਚਾ ਆਇਆ ਸੀਗਾ? ਇਹਦੇ ਵੀਰੇ 16,000 ਰੁਪਏ ਖਰਚਾ ਆਇਆ ਇਹਦੇ ਕੱਲੀ ਸੀਲਿੰਗ ਤੇ। ਠੀਕ ਹੈ ਠੀਕ ਹੈ। ਤੇ ਸਿਸਟਮ ਵਿੱਚ? ਸਿਸਟਮ ਅਲੱਗ। ਤੇ ਦੋਨੇ ਚੀਜ਼ਾਂ ਇੱਕੋ ਹੀ ਜਗ੍ਹਾ ਤੋਂ ਹੋਈਆਂ? ਹਾਂਜੀ, ਇੱਕੋ ਜਗ੍ਹਾ ਤੋਂ ਹੋਈਆਂ। ਕਿਹਦੇ ਤੋਂ? ਇਹ ਵੀਰੇ ਪਰਜੀਆ ਕਲਾ ਤੋਂ ਹੋਈਆਂ ਵਾ, BCB ਵਾਲਿਆਂ ਤੋਂ, ਬ੍ਰਦਰਸ ਕਾਰ ਪੁਆਇੰਟ। ਹਾਂਜੀ, ਉਹਨਾਂ ਤੋਂ ਹੋਈਆਂ ਇਹ। ਠੀਕ ਹੈ ਠੀਕ ਹੈ ਦੋਸਤੋ, ਇਹ 'ਚ ਲਾਈਟ ਵਗੈਰਾ ਚਲਾ ਕੇ ਦਿਖਾਉਂਦੇ ਆ ਤੁਹਾਨੂੰ। ਤੇ ਬ੍ਰਦਰਸ ਕਾਰ ਪੁਆਇੰਟ ਦੀ ਦੋਸਤੋ ਆਪਣੇ ਚੈਨਲ ਤੇ ਪਹਿਲਾਂ ਹੀ ਵੀਡੀਓ ਪਈ ਹੈ, ਤੇ ਉਹਨਾਂ ਤੁਸੀਂ ਜਾ ਕੇ ਕੰਮ ਚੈੱਕ ਕਰ ਸਕਦੇ ਹੋ। ਇੰਸਟਾਗ੍ਰਾਮ ਤੇ ਉਹਨਾਂ ਦਾ ਪੇਜ ਆ, ਬਹੁਤ ਸੋਹਣਾ ਕੰਮ ਕਰਿਆ ਹੋਇਆ ਬਾਈ ਨੇ। ਤੇ ਆਹ ਦੇਖ ਸਕਦੇ ਹੋ, ਰਾਤ ਨੂੰ ਬਾਈ ਹੋਰ ਵੀ ਸੋਹਣੀ ਲੱਗਦੀ ਹੋਊਗੀ। ਹਾਂਜੀ। ਇੱਕ ਬਾਈ JBL ਦੇ ਵੂਫਰ ਲੱਗੇ ਹੋਏ ਆ, ਤੇ ਸੋਨੀ ਦੇ ਸਪੀਕਰ ਨੇ, ਤੇ ਬਹੁਤ ਸੋਹਣੀ ਫਿਟਿੰਗ ਯਾਰ। ਤਾਰ ਵਗੈਰਾ ਤਾਂ ਕਿਤੇ ਵੀ ਨਹੀਂ ਦਿਖ ਰਹੀ ਇਹਦੇ 'ਚ।
ਇੱਥੋਂ ਲੱਗਿਆ ਬ੍ਰਦਰ ਸਟਾਰ ਪੁਆਇੰਟ। ਤੇ ਇਸ ਤੋਂ ਬਾਅਦ 855 ਬਾਰੇ ਗੱਲਬਾਤ ਕਰਦੇ ਆ ਵੀ ਇਹਦੇ 'ਚ ਕੀ ਫਰਕ ਰੱਖਿਆ ਹੋਇਆ ਤੇ ਉਹ 'ਚ ਕੀ ਸੀਗਾ, ਤੇ ਇਹਦੇ ਬਾਰੇ ਵੀ ਵੀਰੇ ਸਾਨੂੰ ਦੱਸੋ ਜੀ ਵੀ ਇਹਦੇ 'ਚ ਆਪਾਂ ਉਹਦੇ ਨਾਲੋਂ ਕੀ ਲਹਿਦਾ ਲਾਇਆ ਹੋਇਆ। ਇਹਦੇ ਵੀਰੇ ਕੋਈ ਖਾਸ ਫਰਕ ਨਹੀਂ ਆ, ਬਸ ਪਹਿਲਾਂ ਟਰਬੋ ਇਹਨੂੰ ਲਵਾਈ ਸੀਗੀ, ਇਹ 2009 ਮਾਡਲ ਆ ਇਹ। ਠੀਕ ਹੈ। ਤੇ ਫਿਰ ਇਹਨੂੰ ਦੇ ਕੇ ਟਰਬੋ ਸੀ ਉਹਦੇ ਵਿੱਚ ਲਗਵਾਤੀ, ਯਾਨੀ ਕਿ ਟਰਬੋ ਥੋੜੀ ਚੇਂਜ ਕੀਤੀ, ਜਿਹੜਾ ਇੰਟਰਕੂਲਰ ਲੱਗਾ ਉਹ ਵੀ ਥੋੜਾ ਚੇਂਜ ਕੀਤਾ ਹੋਇਆ ਵਾ। ਇਹ ਜੋ ਜੌਂਡੀਅਰ ਲੱਗਾ ਹੋਇਆ ਵਾ, ਉਹ 'ਚ ਮੈਸੀ ਦਾ ਲੱਗਿਆ ਹੋਇਆ ਇੰਟਰਕੂਲਰ। ਹਾਂਜੀ ਠੀਕ ਹੈ ਬਈ ਠੀਕ ਹੈ। ਤੇ ਇਹਦੇ ਤੇ ਕਿੰਨਾ ਖਰਚਾ ਆਇਆ ਸੀਗਾ, ਕੋਈ ਯਾਦ ਹੋਊਗਾ? ਇਹ ਤੇ ਭਾਜੀ 40-45 ਰੁਪਏ ਖਰਚਾ ਆਇਆ ਸੀ ਇਹ ਤੇ। ਠੀਕ ਹੈ ਠੀਕ ਹੈ ਠੀਕ ਹੈ। ਤੇ ਇਹਦੇ ਤੋਂ ਦੇਖ ਕੇ ਉੱਤੇ ਲਵਾਇਆ ਹੈ? ਹਾਂਜੀ ਇਹ ਤੇ ਵੇਖ ਉਹ ਤੇ ਲਗਵਾਇਆ। ਤੇ ਇਹਦੀ ਕਿਵੇਂ ਆਵੇ ਪਰਫਾਰਮੈਂਸ? ਇਹਦੀ ਵੀ ਪੂਰੀ ਵਧੀਆ ਵੀਰੇ। ਠੀਕ ਹੈ ਠੀਕ ਹੈ। ਤੇ ਇਹਦੇ 'ਚ ਬਾਈ ਹੋਰ ਉਹਦੇ ਨਾਲੋਂ ਕੀ ਲਹਿਦਾ ਫਰਕ ਹੈ? ਇਹ 'ਚ ਵੀਰੇ ਇਹ 'ਚ ਵੀ ਟਾਇਰ ਚੇਂਜ ਕੀਤੇ, ਇਹ ਵੀ 14 ਟਾਇਰਾਂ 'ਚ ਆਏ ਸੀ ਕੰਪਨੀ ਵੱਲੋਂ। ਇਹ 'ਚ ਰੇਡੀਅਲ ਟਾਇਰ ਪਾਏ ਹੋਏ ਆ 16 ਦੇ। ਠੀਕ ਹੈ। ਤੇ ਹੋਰ ਬਾਈ ਇਹਦਾ ਸਿਸਟਮ ਵੀਰੇ ਇਹਦਾ ਉਹਦੇ ਨਾਲ ਥੋੜਾ ਵੱਖਰਾ ਲਗਵਾਇਆ ਵਾ। ਇਹ ਸਿਸਟਮ ਲੱਗਣ 3 ਸਾਲ ਹੋ ਗਏ। ਇਹ ਸੁਲਤਾਨਪੁਰ ਲਗਵਾਇਆ ਸੀਗਾ ਇਹ। ਅੱਛਾ, ਇਹ ਕਿਤੇ ਹੋਰ ਲਵਾਇਆ ਹੋਇਆ? ਹਾਂਜੀ ਇਹ ਕਿਤੇ ਹੋਰ ਲਗਵਾਇਆ ਸੀਗਾ। ਠੀਕ ਹੈ। ਤੇ ਇਹਦਾ ਵੀ ਬਾਈ ਟਰਬੋ ਦੇਖ ਲਓ, ਇਹਦਾ ਵੀ ਬਹੁਤ ਸੋਹਣਾ ਲੱਗਿਆ ਹੋਇਆ। ਤੇ ਆਹ ਸੀਗਾ ਇਹਦਾ ਇੰਟਰਕੂਲਰ। ਤੇ ਬਾਈ ਮੜਾ ਜਿਹਾ ਇਹਦੇ ਵੀ ਆਵਾਜ਼ ਸੁਣਾਇਓ। ਤੇ ਅੱਗੇ ਬਾਈ ਤੁਹਾਨੂੰ ਆਪਾਂ ਟਰੈਕਟਰ ਚਲਾ ਕੇ ਦਿਖਾਉਂਦੇ ਆ, ਦੋਨੇ ਸਵਰਾਜ 855 ਚਲਾ ਕੇ ਦਿਖਾਉਂਦੇ ਆ। ਤੇ ਚਲੋ ਅੱਗੇ ਤੁਹਾਨੂੰ ਮਿਲਦੇ ਆ। ਆ ਟਰਬੋ ਵਾਲਾ 855 ਤੇ ਅੱਗੇ ਆਪਾਂ ਇਹਨੂੰ ਚਲਾ ਕੇ ਦੇਖਦੇ ਆ। ਤੇ ਕਮੈਂਟ ਕਰਕੇ ਯਾਰ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਟਰੈਕਟਰ ਕਿਵੇਂ ਲੱਗਿਆ। 13 ਹਲ ਨੇ ਤੇ ਚਲੋ ਦੇਖਦੇ ਆਂ ਦੀ ਪਰਫਾਰਮੈਂਸ।
ਡਾਊਨ ਹੈ 13 ਹਾਫ ਨੇ